लोडिंग अनलोडिंग वास्ते स्पेशल लाइन जाती है अंदर अपने बालासर फार्म के अंदर। चीजा जिहड़ियां आने वाले समय च आम आदमी पार्टी जनतक करेगी। और मैं क्लियर यह गल कहना कि जिहड़ियां सुविधावां एक सरकारी तौर पर मिलनियां होंदियां ने प्राइवेट तौर पर एक बादल परिवार को मिल रही ने। सरकार बीजेपी की हरियाणे च यह जिहड़ा अनएथिकल हिडन अलायंस है लोगों को बुद्धू बनाने वास्ते जरूर उजागर होंदियां ने गल्लां। मैं इन्हों क्या क्यों नहीं तुसी स्पष्ट कर दे तुसी चैनलों का कह देता कि चैनलों ने पेश किया तुहाड़ी पार्टी ने उत्थे जाके वीडियोग्राफी करके इंटरव्यूज करके क्यों नहीं चलाया। सर मैं एक चीज देखो मैं अज अकाली दल नूं इह गल खुल के कहना कि मैं एक चीज नवी ऐड करन लग्या आउण वाले समें च आम आदमी पार्टी विद प्रूफ लैके आएगी। मेरे ते अकाली दल डेफामेशन तां कर ले। मैं एक चीज ऐड करन लग्या पंजाबियों नूं ध्यान नाल सुननी चाहीदी है कि अकाली दल इस नूं चिठलाऊगा। बीजेपी दे प्रवक्ता बैठे ने असीं देखदे आ कि बीजेपी दे प्रवक्ता की जवाब दिंदे ने। लोडिंग अनलोडिंग वास्ते स्पैशल लाइन जांदी है अंदर अपने बालासर फार्म दे अंदर। की अकाली दल इस नूं चिठलाऊगा। इह चीजां जिहड़ियां आउण वाले समें च आम आदमी पार्टी जनतक करेगी। और मैं क्लीयर इह गल कहना कि जिहड़ियां सुविधावां एक सरकारी तौर पर मिलनियां होंदियां ने प्राइवेट तौर पर एक बादल परिवार को मिल रही ने चाहे वह केंद्र नाल संबंधित होण चाहे वह सूबे नाल संबंधित होण। चांदी साहब लाइन की कहड़ी गल करते हो लोडिंग अनलोडिंग की कादी लाइन है। सर देखो ट्रेन की जिहड़ी लाइन है जदों माल गड्डी माल लोड करन जांदी है सारा माल है जिहड़ा बकायदा फार्म तो लोड कीता जांदा चांदी साहब ने एक होर नवी गल कढ़ दित्ती है कि बालासर फार्म दे अंदर एक रेलवे लाइन भी विछाई गई है। कमाल दी गल है नवा कमाल है पट्टियां बनिया हुई ने पर आम आदमी पार्टी की जिहड़ी सरकार है पता नहीं तत् कित्थों बेबुनियाद तत् कढ लियाई। मैं थोड़ी गल एक इस अनएथिकल हिडन अलायंस है ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਜ਼ਰੂਰ ਉਜਾਗਰ ਹੁੰਦੀਆਂ ਨੇ ਗੱਲਾਂ ਲੇਕਿਨ ਜਿਹੜੀਆਂ ਇੱਕ ਦੂਜੇ ਨੂੰ ਨਿੱਜੀ ਮਫਾਦਾਂ ਲਈ ਸਹਾਇਤਾ ਕੀਤੀ ਜਾਂਦੀ ਆ ਬੇਬੁਨਿਆਦ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਜੇ ਤੁਹਾਡੇ ਕੋਲੇ ਸਚਾਈ ਸੀ ਤੇ 10 ਦਿਨ ਦਾ ਸਮਾਂ ਸਰ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਸੀ ਤੁਸੀਂ ਕਿਉਂ ਨਹੀਂ ਕੋਈ ਜਵਾਬ ਦਿੱਤਾ। ਕੋਈ ਗੱਲ ਨਹੀਂ ਅਸੀਂ ਤਾਂ ਆਪਣੇ ਕਾਨੂੰਨੀ ਰਾਹ ਤਿਆਰ ਕੀਤੇ ਨੇ ਅਸੀਂ ਆਪਣੇ ਕਾਨੂੰਨੀ ਰਾਹ ਤਿਆਰ ਕੀਤੇ ਚਾਂਦੀ ਸਾਹਿਬ ਰਵਿੰਦਰ ਜੀ ਇੱਕ ਮਿੰਟ ਚਾਂਦੀ ਸਾਹਿਬ ਨੇ ਜੋ ਇਲਜ਼ਾਮ ਲਾ ਦਿੱਤਾ ਕਿ ਬਾਲਾਸਰ ਫਾਰਮ 'ਚ ਨਹਿਰ ਦੀ ਗੱਲ ਤਾਂ ਪਹਿਲਾਂ ਸੀ ਹੁਣ ਤਾਂ ਉਹਨਾਂ ਨੇ ਕਿਹਾ ਕਿ ਰੇਲਵੇ ਲਾਈਨ ਵਿਛੀ ਹੋਈ ਹੈ ਤੁਸੀਂ ਇਹਨੂੰ ਡਿਨਾਈ ਕਰਦੇ ਹੋ। ਬਿਲਕੁਲ ਡਿਨਾਈ ਕਰਦੇ ਹਾਂ ਜੀ ਇਹ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨਾਂ ਦੇ ਚੁਣਿੰਦੇ ਲੋਕਾਂ ਨੂੰ ਹੀ ਦਿਖਦਾ ਹੈ। ਉਹ ਅੱਜ ਤੱਕ ਨਾ ਤਾਂ ਕਿਸੇ ਨੂੰ ਉਹ ਲਾਈਨ ਨਜ਼ਰ ਆਈ ਹੈ ਨਾ ਕਿਸੇ ਨੂੰ ਰੇਲ ਨਜ਼ਰ ਆਈ ਔਰ ਅਸੀਂ ਇਸ ਦਾ ਸਖਤ ਐਕਸ਼ਨ ਲਵਾਂਗੇ ਇਹ ਪਾਰਟੀ ਪੱਧਰ ਤੇ। ਮੈਂ ਗੱਲ ਇਸ ਗੱਲ ਨੂੰ ਜਿਹੜਾ ਰੱਖੂੰਗਾ ਜੀ ਸਾਡੇ ਕੋਲ ਟਾਈਮ ਜਿਹੜਾ ਉਹ ਕਿਉਂਕਿ ਦੂਸਰੇ ਪ੍ਰਵਕਤਾਵਾਂ ਨੂੰ ਜਿਹੜਾ ਟਾਈਮ ਘੱਟ ਮਿਲਿਆ। ਜਸਵਿੰਦਰ ਜੀ ਨਵਾਂ ਇਲਜ਼ਾਮ ਆ ਗਿਆ ਨਹਿਰ ਤੋਂ ਬਾਅਦ ਹੁਣ ਰੇਲਵੇ ਲਾਈਨ ਦਾ ਵੀ ਆ ਗਿਆ 30 ਸੈਕਿੰਡ ਤੁਹਾਡੇ ਕੋਲੇ। ਦੇਖੋ ਜੀ ਜੇ ਕਿਸੇ ਪਾਸੇ ਕੋਈ ਕੋਈ ਡਿਵੈਲਪਮੈਂਟ ਹੋਈ ਹੈ ਉਹਨੂੰ ਆਪਾਂ ਜੇ ਜੋੜ ਕੇ ਦੇਖੀਏ ਹੁਣ ਇਹਦੇ 'ਚ ਜਿਹੜਾ ਇਹਨਾਂ ਨੇ ਨਿਊ ਚੰਡੀਗੜ੍ਹ ਬਣਾਇਆ ਨਿਊ ਚੰਡੀਗੜ੍ਹ ਜਿਹੜਾ ਸੁੱਖ ਵਿਲਾਸ ਹੈ ਉਹਦੇ ਵਾਸਤੇ ਕਿੰਨੀ ਡਿਵੈਲਪਮੈਂਟ ਸਰਕਾਰੀ ਤੌਰ 'ਤੇ ਕੀਤੀ ਗਈ ਇਹ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਦਲ ਪਰਿਵਾਰ ਨੇ ਜਿਹੜਾ ਸਰਕਾਰੀ ਗੈਰ ਸਰਕਾਰੀ ਜਿਹੜੇ ਫਾਇਦੇ ਲਏ ਆ ਉਹ ਤਾਂ ਲੋਕਾਂ ਦੇ ਸਾਹਮਣੇ ਆ। ਉਸ ਤੋਂ ਇਲਾਵਾ ਜਿਹੜੀ ਇਹਨਾਂ ਦੀ ਟਰਾਂਸਪੋਰਟ ਸੀ
ट्रांसपोर्ट जी इन्हों की सरकार तो पहला इन्हों को कितनी ट्रांसपोर्ट सी, उस तो बाद लोगों गड्डियां मूहरे गड्डियां पा पा के उन्होंने फिर करके बाकी ट्रांसपोर्ट खरीदियां इन्होंने, इसे तरह इंडो कनेडियन खरीदी, तो कोई रौले वाली गल नहीं। इन्होंने जी अकाली दल ने 10 सालों के इन्होंने ट्रांसपोर्ट केबल सारा कुछ अपने सामने है सारे लोगों के मेरी बेनती है अपने पूरे तथा आना चाहिए और अकाली दल या कोई भी जिहड़ी भी पार्टी लगूगा जरूर एक्शन लेना चाहिए। बाकी इन्हों हमेशा एक ही कम रहा है कि एलीगेशन लाना एक दूजे के उत्ते एलीगेशन लाना लेकिन करना कुछ नहीं। और ये एलीगेशन भी इदा के लाते हैं कि जिन्हों का कोई भी प्रूफ नहीं होंगे जिन्हों की कोई जमीन नहीं होंगी और मैं इन्हों की किसी गल से भी विश्वास नहीं करती क्योंकि इन्हों का काम ही लोगों को वरगलाना इदा दी गल ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਗੱਲ ਇੱਥੇ ਹੈ ਕਿ ਐਲੀਗੇਸ਼ਨ ਜਿੰਨੇ ਮਰਜ਼ੀ ਇੱਕ ਦੂਜੇ 'ਤੇ ਕਿਉਂਕਿ ਸਿਆਸਤ ਵਿੱਚ ਲੱਗਦੇ ਆ ਲਾਉਂਦੇ ਆਏ ਆ ਸਾਰੇ, ਪਰ ਪ੍ਰੂਫ ਹੋਣੇ ਚਾਹੀਦੇ ਆ। ਔਰ ਬਾਲਾਸਰ ਨਹਿਰ ਦੇ ਉੱਤੇ ਜਿਹੜੀ ਗੱਲ ਆਈ ਹੈ ਇਹ ਦੋਨੋਂ ਪਾਰਟੀਆਂ ਨੂੰ, ਕਾਂਗਰਸ ਪਾਰਟੀ ਅਕਾਲੀ ਪਾਰਟੀ ਨੂੰ ਔਰ ਆਮ ਆਦਮੀ ਪਾਰਟੀ ਨੂੰ ਜਿਹੜੇ ਤੱਥ ਉਹ ਲੋਕਾਂ ਦੇ ਸਾਹਮਣੇ ਲਿਆਉਣੇ ਚਾਹੀਦੇ ਆ। ਲੋਕਾਂ ਨੂੰ ਸਿਰਫ ਮੀਡੀਆ ਰਾਹੀਂ ਨਹੀਂ ਪਤਾ ਲੱਗਣਾ ਚਾਹੀਦਾ, ਇਕੱਲਾ ਪਾਰਟੀ ਰਾਹੀਂ ਵੀ ਪਤਾ ਲੱਗਣਾ ਚਾਹੀਦਾ ਕਿ ਕੀ ਉੱਥੇ ਬਾਲਾਸਰ ਨਹਿਰ ਬਣੀ ਹੋਈ ਆ ਜਿਹੜਾ ਭਗਵੰਤ ਮਾਨ ਉਹਨਾਂ ਨੇ ਇਲਜ਼ਾਮ ਲਾਇਆ, ਜਾਂ ਅਕਾਲੀ ਦਲ ਕਹਿੰਦੇ ਆ ਕਿ ਨਹੀਂ ਸਾਡੇ ਵਾਸਤੇ ਨਹਿਰ ਉਹ ਨਹੀਂ ਬਣੀ। ਔਰ ਨਵਾਂ ਇਲਜ਼ਾਮ, ਨਵਾਂ ਅੱਜ ਇੱਕ ਐਲੀਗੇਸ਼ਨ ਲੱਗ ਗਿਆ ਕਿ ਬਾਲਾਸਰ ਫਾਰਮ ਤੱਕ ਇੱਕ ਰੇਲਵੇ ਲਾਈਨ ਲੋਡਿੰਗ ਅਤੇ ਅਨਲੋਡਿੰਗ ਵਾਸਤੇ ਜਾਂਦੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਨਵਾਂ ਜਿਹੜਾ ਕਿ ਹਾਲੇ ਪਾਰਟੀ ਨੇ ਕਿਤੇ ਨਹੀਂ ਦੱਸਿਆ, ਅੱਜ ਚਾਂਦੀ ਸਾਹਿਬ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੇ ਇਹ ਗੱਲ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਕਿ ਇਹਦੇ ਉੱਤੇ ਕਿਸ ਤਰ੍ਹਾਂ ਦੇ ਪ੍ਰੂਫ ਆਉਂਦੇ ਔਰ ਕਿਸ ਤਰ੍ਹਾਂ ਦੇ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਅਗਲੇ ਸੋਮਵਾਰ ਫਿਰ ਮਿਲਾਂਗੇ, ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਪ੍ਰੋਗਰਾਮ ਸ਼ੇਅਰ ਕਰਦੇ ਰਹੋ, ਆਪਣੇ ਸਾਨੂੰ ਸੁਝਾਅ ਵੀ ਭੇਜਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ, ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।